सत श्री अकाल जी सारे नूं। मैं अमनदीप कौर हाजर हाँ जी तुहाडी बी ए सैकेंड ईयर की पंजाबी की क्लास के नाल। बी ए सैकेंड ईयर की चल रही अपनी इस पंजाबी की क्लास के आप कर रहे हैं जी हिंद पंजाब की जंग, जिस दे कि आप अज लास्ट अंत वल पहुँच चुके हाँ। सो असी देखिया कि किस तरह जिहड़ी 10 फरवरी 1846 सभरावां विखे सभरावां दे मैदान दे विच अंग्रेजां ते जिहड़ा मतलब सिंघां दे विचकार जिहड़ी फैसलापुर जिहड़ी लड़ाई है वह होई है। सो इस दे बाद इस विच जिहड़े सिंघां ने बहुत ही बहादुरी नाल अंग्रेजां दा जिहड़ा मुकाबला है वह किया है। सिंघ बड़ी बहादुरी नाल लड़ रहे हैं ते दूजे पासों जिहड़े मतलब अंग्रेज हैं गोरे हैं वह भी सिंघां दा जिहड़ा मुकाबला है वह बुरी तरह कर रहे सन। उन्होंने दूजी बार सिंघां नूं ललकारिया ते जिहड़ी ये लड़ाई सी शुरू हो चुकी सी। दोनों ही पासियां तों जिहड़ियां फौजां सन लड़ाई दे मैदान दे विच डटियां होईयां सन, लड़ाई जंग दे मैदान विच ढोल तंबूरे जिहड़े हैं वह बज रहे हैं। अंग्रेजां ने पहला जिहड़ा है खब्बे पासों बड़े जोरदार हमला किया, जिस विच सिखां जिहड़ी खालसा फौज है उस दे विच भगदड़ जिहड़ी है वह मच गई सी, पर सिख फौज जिहड़ी है और नस के हुण किथे भी नहीं जा सकती सी क्योंकि लाहौर जिहड़ा शहर है वह बहुत दूरी ते सी। सो इस प्रकार जिहड़ी है सिंघां विच भगदड़ जिहड़ी है वह मच गई है, पर सिंघ फिर भी इस लड़ाई दे विच पूरी जिहड़ी है बहादुरी दे नाल मुकाबला है वह कर रहे हैं। सो अज आपां नाल दे नाल जल्दी लिखांगे जी क्योंकि ये जिहड़ी मतलब आपां जिहड़ी लड़ाई है इसके अंत वल पहुँच चुके हैं। सो कोशिश करांगे कि साडी इस लड़ाई दे विच जिहड़ी अज की क्लास है उस दे विच पूरी हो सके। सो नाल दी नाल आपां प्रसंग सहित व्याख्या जिहड़ी है वह उसनों अगे चलावांगे। सो चलते हैं जी अपनी अज की क्लास के नाल। सो कहिंदे आईयां पलटना बीड़ के तोपखाने अगों सिंघां ने पासड़े तोड़ सुते मेवा सिंह दे मागे खां मेवा सिंह ते मागे खां मेवा सिंह ते मागे खां होए सिद्धे हल्ले तीन फरंगी दे मोड़ सुटे फरंगी दे मोड़ सुटे हल्ले तीन फरंगी दे मोड़ सुटे श्याम सिंह अटारी वाले मार शस्त्री जोड़ बिछोड़ सुटे शाह मोहम्मदा सिंघां ने गोरियां दे वांग निचोड़ सुटे पए बावियों होके फिर गोरे फ्रांसीसी ते जिथे
फ्रांसीसी दे जिते सी चार यारी कुंडल कत्या वांग कमाल गोशे कुंडल कत्या वांग कमान कमान गोशे बनी बनी सरदार बनी आन सरदारा बनी आन सरदारा नू बहुत खुआरी बनी आन सरदारा नू बहुत खुआरी तेजा सिंह सरदार पुल वड दिता पुल वड दिता तेजा सिंह सरदार पुल वड दिता करी नस जा जाए इस फौज सारी करी नस जा ना जाए करी नस ना जाए इस फौज सारी सारी शाम होंदा मरन शहीद होके शाम मुहम्मदा मरन शहीद शहीद होके अते जान ना करन दे फिर प्यारी हाँ जी कहते जड़िया ये लड़ाई हुई है सो इस लड़ाई दे विच कहते आईया पलटना बीड़ के तोपखाने अगो सिंघा ने पासड़ तोड़ छुटे से मेवा सिंह ते माके खां होए सीधे हले तीन फरंगी दे मोड़ सुटे श्याम सिंह अटारी वाले मार शस्त्री जोड़ बिछोड़ सुटे कहते श्याम हमदा सिंह ने गोरिया दे वांग निंबूआ लहू नचोड़ सुटे सो जड़ी मतलब लड़ाई हुई सी 10 फरवरी 1846 की जी है सभरावां के मैदान के लड़ाई हुई है कहिंदे इस लड़ाई दे विच अंग्रेजां ने भावें सिखां दा बहुत ज़्यादा नुकसान कर दिता सी पर सिंघ जिहड़े हन ओह इस लड़ाई दे मैदान दे विच सभरावां दे मैदान दे विच अंग्रेजी फौज ने सिंघां कहिंदे सिखां उपर जिहड़े कि हमले कीते सन उस हमलिआं विच श्याम सिंह अटारी वाले ने बड़ी ही बहादुरी दा जिहड़ा सबूत है ओह दिता है ते जिहड़े गोरे सन उन्हां नूं पिछे धक्क दिता सी मतलब पिछे खदेड़ दिता सी सो सभरावां दे मैदान दे विच अंग्रेजी फौजां जिहड़ियां हन ओह अपनियां पलटनां जिहड़ियां हन पलटनां लै के जिन्हां दे विच तोपखाने भी शामिल हन पलटनां दे नाल तोपखाने जिहड़े हन बीड के अगे वधियां सन पईआं पलटनां बीड के तोपखाने अंग्रेजी फौजां जिहड़ियां अपने पलटनां लै के नाल तोपखाने बीड के जंग दे मैदान दे विच अगे वध चुकियां सन पर अगों जिहड़े सिंघ सन उन्हां ने बड़ा ही जोरदार हमला कर दिता अगों सिंघां ने पासड़े तोड़ छुट्टे अंग्रेजी फौजां अपनियां पलटनां लै के अपने तोपखाने बीड के इस मैदान दे विच हाजिर हो चुकियां सन पर अगों सिंघां ने भी बड़ा जिहड़ा जोरदार हमला है कीता है ते उन्हां दे पासे जिहड़े हन ओह भन सुटे हन मेवा सिंह ते मागे खां होए सीधे तिन हल्ले फरंगी दे मोड़ सुटे हुण मेवा सिंह दे ने अपने तोपखाने दे नाल कहिंदे जिहड़े हन मेवा सिंह ते जिहड़ा मागे खां है ओह भी अपने तोपखाने दे नाल अपने जरूरखाने दे नाल अंग्रेजां दी जिहड़ियां तोपां है उन्हां दा बड़ी बहुत बहादुरी दे नाल जिहड़ा है बुरी तरह जिहड़ा है मतलब उन्हां दा सामना करन दे लई तैयार हो चुके हन से मेवा सिंह ते मागे खां अपने तोपखाने ते जमूरखाने लै के ओह भी अंग्रेजां दे सामने सीधे हो गए हन उन्हां दीआं तोपां दे गोलियां दा मुकाबला करन दे लई तैयार हो चुके सन सो इन्हां ने बहुत बुरी तरह जिहड़ी है अंग्रेजां दी जिहड़ी हार है ओह करवा दित्ती है।
ਕਹਿੰਦੇ ਸ਼ਾਮ ਸਿੰਘ ਅਟਾਰੀ ਵਾਲੇ ਮਾਰ ਸ਼ਸਤਰੀ ਜੋੜ ਵਿਛੋੜ ਸੁੱਟੇ। ਸੋ ਹੁਣ ਜਿਹੜਾ ਹੈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਵੀ ਆ ਚੁੱਕਿਆ ਹੈ। ਸੋ ਕਹਿੰਦੇ ਮਾਘੇ ਖਾਨ ਤੇ ਜਿਹੜਾ ਹੈ ਆਪਣਾ ਮੇਵਾ ਸਿੰਘ ਮਾਘੇ ਖਾਂ ਉਹ ਵੀ ਇਸ ਲੜਾਈ ਵਿੱਚ ਸਿੱਧੇ ਹੋ ਚੁੱਕੇ ਹਨ। ਉਹਨਾਂ ਨੇ ਆਪਣੇ ਹਮਲੇ ਕਰ ਕਰਕੇ ਅੰਗਰੇਜ਼ਾਂ ਦੇ ਫਰੰਗੀਆਂ ਦੇ ਜਿਹੜੇ 3 ਹਮਲੇ ਸਨ ਉਹਨਾਂ ਦੇ ਜਿਹੜਾ ਮੂੰਹ ਤੋੜਵਾਂ ਜਵਾਬ ਉਹਨਾਂ ਨੂੰ ਦੇ ਦਿੱਤਾ ਹੈ। ਉਹਨਾਂ ਦੇ 3 ਦੇ 3 ਹਮਲੇ ਜਿਹੜੇ ਹਨ ਉਹਨਾਂ ਨੂੰ ਬੇਕਾਰ ਕਰਕੇ ਸੁੱਟ ਦਿੱਤਾ ਹੈ। ਸੋ ਹੁਣ ਸ਼ਾਮ ਸਿੰਘ ਅਟਾਰੀ ਵਾਲਾ ਵੀ ਆ ਚੁੱਕਿਆ ਹੈ, ਜਿਸ ਨੇ ਆਪਣੇ ਜਿਹੜੇ ਸ਼ਸਤਰ ਹਨ ਆਪਣੇ ਹਥਿਆਰਾਂ ਦੇ ਨਾਲ ਜਿਹੜਾ ਕਿ ਅੰਗਰੇਜ਼ਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਉਹ ਕੀਤਾ ਹੈ। ਸ਼ਾਮ ਸਿੰਘ ਅਟਾਰੀ ਵਾਲੇ ਦੇ ਹੱਥ ਨੇ ਜਿਹੜੇ ਹਥਿਆਰ ਚਲਾ ਕੇ ਅੰਗਰੇਜ਼ਾਂ ਦੇ ਜਿਹੜੇ ਮੂੰਹ ਹਨ ਉਹ ਵਾਪਸ ਮੋੜ ਦਿੱਤੇ ਹਨ। ਅੰਗਰੇਜ਼ੀ ਫੌਜ ਦੇ ਜਿਹੜੇ ਬੰਨ ਹਨ ਉਹ ਤੋੜ ਦਿੱਤੇ ਸਨ। ਸ਼ਾਮ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਸੋ ਸ਼ਾਮ ਮੁਹੰਮਦ ਕਹਿੰਦੇ ਹਨ ਕਿ ਸਿੰਘ ਜਿਹੜੇ ਹਨ ਉਹ ਇਸ ਲੜਾਈ ਦੇ ਵਿੱਚ ਇੰਨੀ ਬਹਾਦਰੀ ਨਾਲ ਲੜੇ ਹਨ ਕਿ ਉਹਨਾਂ ਨੇ ਗੋਰਿਆਂ ਦਾ ਜਿਹੜਾ ਖੂਨ ਹੈ ਉਹ ਨਿੰਬੂਆਂ ਦੀ ਤਰ੍ਹਾਂ ਨਚੋੜ ਨਚੋੜ ਕੇ ਸਿੱਟ ਦਿੱਤਾ ਹੈ। ਮਤਲਬ ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਇੰਨੀ ਜਿਹੜੀ ਇਸ ਤਰ੍ਹਾਂ ਬੜੀ ਬੁਰੀ ਤਰ੍ਹਾਂ ਜਿਹੜੀ ਉਹਨਾਂ ਨੂੰ ਹਾਰ ਹੈ ਦਿੱਤੀ ਹੈ, ਇਸ ਤਰ੍ਹਾਂ ਉਹਨਾਂ ਦਾ ਕਚੁੰਬਰ ਕੱਢ ਦਿੱਤਾ ਹੈ ਕਿ ਜਿਹੜੇ ਨਿੰਬੂ ਹੈ ਉਹਨਾਂ ਦਾ ਰਸ ਜਿਸ ਤਰ੍ਹਾਂ ਚੂਸ ਕੇ ਸੁੱਟਿਆ ਜਾਂਦਾ ਹੈ ਉਸੇ ਤਰ੍ਹਾਂ ਉਹਨਾਂ ਨੇ ਗੋਰਿਆਂ ਦਾ ਜਿਹੜਾ ਖੂਨ ਹੈ ਉਹ ਨਿੰਬੂਆਂ ਦੇ ਵਾਂਗ ਨਚੋੜ ਸੁੱਟਿਆ ਹੈ। ਪਰ ਬਾਵਿਓਂ ਹੋਈ ਕੇ ਫਿਰ ਗੋਰੇ ਫਰਾਂਸੀਸੀ ਨੇ ਜਿੱਤੇ ਜਿੱਥੇ ਸੀ ਚਾਰ ਯਾਰੀ, ਕਹਿੰਦੇ ਕੁੰਡਲ ਕੱਤਿਆ ਵਾਂਗ ਕਮਾਨ ਗੋਸ਼ੇ ਬਣੀ ਆਣ ਸਰਦਾਰਾਂ ਤੇ ਬਹੁਤ ਖੁਆਰੀ, ਤੇਜਾ ਸਿੰਘ ਸਰਦਾਰ ਕੋਲ ਵੱਢ ਦਿੱਤਾ ਕੱਸੀ ਘਰੇ ਨੱਸ ਨਾ ਜਾਏ ਇਹ ਫੌਜ ਸਾਰੀ। ਸ਼ਾਹ ਮੁਹੰਮਦ ਮਰਨ ਸ਼ਹੀਦ ਹੋ ਕੇ ਅਤੇ ਜਾਨ ਦੀ ਨਾ ਕਰਨਗੇ ਫੇਰ ਪਿਆਰੀ। ਸੋ ਇਸ ਦੇ ਵਿੱਚ ਜਿਹੜੀ ਹੈ ਮਤਲਬ ਗਦਾਰੀ ਦਾ ਵਰਣਨ ਹੈ ਕਿ ਜਿਹੜਾ ਮਤਲਬ ਆਪਣਾ ਹੈ ਤੇਜਾ ਸਿੰਘ ਜਿਹੜਾ ਹੈ ਉਸਦੀ ਕੀਤੀ ਹੋਈ ਗਦਾਰੀ ਦਾ ਵਰਣਨ ਜਿਹੜਾ ਹੈ ਇਸ ਵਿੱਚ ਕੀਤਾ ਹੈ ਕਿ ਕਿਸ ਤਰ੍ਹਾਂ ਤੇਜਾ ਸਿੰਘ ਜਿਹੜਾ ਹੈ ਉਸਦੇ ਦੁਆਰਾ ਕੀਤੀ ਹੋਈ ਗਦਾਰੀ ਦੇ ਕਾਰਨ ਜਿਹੜੀ ਸਿੱਖ ਫੌਜ ਹੈ ਉਹਨਾਂ 'ਤੇ ਭਾਰੀ ਵਿਪਤਾ ਜਿਹੜੀ ਹੈ ਉਹ ਆਉਣ ਪਈ ਹੈ। ਸੋ ਸਭਰਾਵਾਂ ਦੇ ਮੈਦਾਨ ਦੇ ਵਿੱਚ ਗੋਰਿਆਂ ਨੇ ਫਿਰ ਖੱਬੇ ਪਾਸਿਓਂ ਜਿਹੜਾ ਸਿੱਖ ਫੌਜ ਦੇ ਉੱਪਰ ਜਿਹੜਾ ਹਮਲਾ ਹੈ ਉਹ ਕਰ ਦਿੱਤਾ ਹੈ। ਪਰ ਬਾਵਿਓਂ ਹੋਈ ਕਿ ਫਿਰ ਗੋਰੇ ਮਤਲਬ ਗੋਰਿਆਂ ਨੇ ਖੱਬੇ ਪਾਸਿਓਂ ਜਿਹੜਾ ਹੈ ਸਿੰਘਾਂ ਦੇ ਉੱਤੇ ਹਮਲਾ ਕਰ ਦਿੱਤਾ ਹੈ, ਜਿੱਥੇ ਫਰਾਂਸੀਸੀ ਅਫਸਰਾਂ ਦੀ ਸਿਖਲਾਈ ਹੋਈ ਚਾਰ ਯਾਰੀ ਜਿਹੜੀ ਹੈ ਉਹ ਜਿਹੜੀ ਨਾਮ ਦੀ ਜਿਹੜੀ ਸਿੱਖ ਮਤਲਬ ਫੌਜ ਹੈ ਚਾਰ ਯਾਰੀ ਨਾਮ ਦੀ ਜਿਹੜੀ ਸਿੱਖ ਫੌਜ ਹੈ ਉਹ ਲੜ ਰਹੀ ਸੀ। ਮਤਲਬ ਸਿੰਘ ਜਿਹੜੇ ਹਨ ਉਹ ਵੀ ਬਹਾਦਰੀ ਦੇ ਨਾਲ ਲੜ ਰਹੇ ਸਨ, ਪਰ ਗੋਰਿਆਂ ਨੇ ਖੱਬੇ ਪਾਸਿਓਂ ਜਿਹੜਾ ਹੈ ਸਿੰਘਾਂ 'ਤੇ ਹਮਲਾ ਕਰ ਦਿੱਤਾ ਹੈ। ਸਿੱਖ ਫੌਜ ਜਿਹੜੀ ਹੈ ਉਹ ਸਤਲੁਜ ਦਰਿਆ ਦਾ ਪੁਲ ਜਿਹੜਾ ਹੈ ਕਹਿੰਦੇ ਕੁੰਡਲ ਕੱਤਿਆ ਵਾਂਗ ਕਮਾਨ ਗੋਸ਼ੇ, ਜਿਸ ਤਰ੍ਹਾਂ ਤੀਰ ਕਮਾਨ ਜਿਹੜੀ ਹੁੰਦੀ ਹੈ ਉਸ ਤਰ੍ਹਾਂ ਜਿਹੜੀ ਹੈ ਉਹਨਾਂ ਨੂੰ ਫਸਾ ਲਿੱਤਾ ਗਿਆ ਸੀ। ਸੋ ਕਹਿੰਦੇ ਸਿੱਖ ਫੌਜ ਜਿਹੜੀ ਹੈ ਉਹ ਦਰਿਆ ਸਤਲੁਜ ਦੇ ਨੇੜੇ ਇੱਕ ਕਮਾਨ ਦੇ ਰੂਪ ਵਿੱਚ ਖੜੀ ਹੋ ਕੇ ਲੜਾਈ ਜਿਹੜੀ ਹੈ ਉਹ ਕਰ ਰਹੀ ਸੀ। ਸਿੱਖ ਫੌਜ ਜਿਹੜੀ ਕਿ ਕਹਿੰਦੇ ਦਰਿਆ ਸਤਲੁਜ ਦੇ ਜਿਹੜਾ ਮਤਲਬ ਦਰਿਆ ਸਤਲੁਜ ਦੇ ਪਾਰ ਨੇੜੇ ਹੀ ਪੁਲ ਦੇ ਨੇੜੇ ਜਿਹੜੀ ਪੁਲ ਦੇ ਨੇੜੇ ਕਮਾਨ ਦੀ ਤਰ੍ਹਾਂ ਕਮਾਨ ਦੇ ਰੂਪ ਵਿੱਚ ਖੜੀ ਹੋ ਕੇ ਲੜਾਈ ਜਿਹੜੀ ਹੈ ਉਹ ਕਰ ਰਹੀ ਸੀ। ਇਸ ਸਮੇਂ ਸਿੱਖ ਫੌਜ ਜਿਹੜੀ ਹੈ ਉਸਦੀ ਜਿਹੜੀ ਹਾਲਤ ਹੈ ਉਹ ਬਹੁਤ ਭੈੜੀ ਜਿਹੜੀ ਹੈ ਹੋ ਚੁੱਕੀ ਸੀ। ਆਣ ਸਰਦਾਰਾਂ ਨੂੰ ਬਹੁਤ ਖੁਆਰੀ ਇਸ ਸਮੇਂ ਅੰਗਰੇਜ਼ ਜਿਹੜੇ ਹਨ ਉਹਨਾਂ ਦਾ ਪਲੜਾ ਜਿਹੜਾ ਭਾਰੀ ਪੈ ਰਿਹਾ ਸੀ ਅਤੇ ਸਰ ਜਿਹੜੇ ਸਿੱਖ ਸਰਦਾਰ ਸਨ ਉਹਨਾਂ ਦੇ ਉੱਤੇ ਬਹੁਤ ਜਿਹੜੀ ਮਤਲਬ ਵਿਪਤਾ ਜਿਹੜੀ ਸੀ ਉਹ ਆਣ ਪੈ ਚੁੱਕੀ ਸੀ। ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬਹੁਤ ਖਰਾਬ ਹੋ ਚੁੱਕੀ ਸੀ। ਤੇਜਾ ਸਿੰਘ ਸਰਦਾਰ ਕੋਲ ਵੱਢ ਦਿੱਤਾ ਘਰੇ ਨੱਸ ਨਾ ਜਾਏ ਇਹ ਫੌਜ ਸਾਰੀ। ਹੁਣ ਜਿਹੜਾ ਤੇਜਾ ਸਿੰਘ ਹੈ ਕਹਿੰਦੇ ਉਸ ਨੇ ਜਿਹੜੀ ਤੇਜਾ ਸਿੰਘ ਅਤੇ ਉਸਦੇ ਜਿਹੜੇ ਸਾਥੀ ਹਨ ਉਹਨਾਂ ਨੇ ਮੈਦਾਨ ਦੇ ਵਿੱਚੋਂ ਉਹ ਭੱਜ ਨਿਕਲੇ ਹਨ। ਆਪ ਉਹਨਾਂ ਨੇ ਭੱਜਦੇ ਜਾਂਦਿਆਂ ਨੇ ਦਰਿਆ ਦੇ ਉੱਪਰ ਜਿਹੜਾ ਪੁਲ ਬਣਿਆ ਹੋਇਆ ਸੀ ਉਸ ਪੁਲ ਨੂੰ ਤੋੜ ਦਿੱਤਾ ਸੀ। ਉਹਨਾਂ ਨੇ ਤੇਜਾ ਸਿੰਘ ਨੇ ਜਿਹੜੀ ਗਦਾਰੀ ਹੈ ਜਿਹੜੀ ਕੀਤੀ ਜਿਸ ਦੇ ਕਾਰਨ ਸਿੱਖ ਫੌਜ ਦੀ ਹਾਰ ਹੋਈ ਹੈ।
ਕਹਿੰਦੇ ਸੀ ਤੇਜਾ ਸਿੰਘ ਨੇ ਜਿਹੜੀ ਹੈ ਆਪਣੀ ਗਦਾਰੀ ਦੇ ਕਾਰਨ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਜਿਹੜਾ ਜੰਗ ਦੇ ਮੈਦਾਨ ਦੇ ਵਿੱਚੋਂ ਭੱਜ ਨਿਕਲਿਆ ਤੇ ਜਾਂਦੇ ਹੋਏ ਨੇ ਜਿਹੜਾ ਪੁਲ ਹੈ ਉਸ ਨੂੰ ਵੀ ਤੋੜ ਦਿੱਤਾ ਸੀ ਤਾਂ ਜੋ ਜਿਹੜੀ ਹਾਰੀ ਹੋਈ ਸਿੱਖ ਫੌਜ ਹੈ ਉਹ ਆਪਣੀ ਜਾਨ ਨੂੰ ਬਚਾ ਕੇ ਦਰਿਆ ਪਾਰ ਕਰਕੇ ਵਾਪਸ ਆਪਣੇ ਘਰਾਂ ਨੂੰ ਜਾਂ ਆਪਣੇ ਇਲਾਕਿਆਂ ਦੇ ਵੱਲ ਨਾ ਚਲੀ ਜਾਵੇ। ਸੋ ਤੇਜਾ ਸਿੰਘ ਸਰਦਾਰ ਕੋਲ ਵੱਢ ਦਿੱਤਾ ਘਰੇ ਨੱਸ ਨਾ ਜਾਏ ਇਹ ਫੌਜ ਸਾਰੀ ਸ਼ਾਹ ਮੁਹੰਮਦ ਦਾ ਮਰਨ ਸ਼ਹੀਦ ਹੋ ਕੇ ਤੇ ਜਾਨ ਨਾ ਕਰਨਗੇ ਫੇਰ ਪਿਆਰੀ। ਸੋ ਤੇਜਾ ਸਿੰਘ ਜਿਹੜਾ ਹੈ ਜਿਸਨੇ ਗਦਾਰੀ ਦੇ ਕਾਰਨ ਪੁਲ ਵੱਢ ਦਿੱਤਾ ਹੈ ਤਾਂ ਜੋ ਜਿਹੜੀ ਸਿੱਖ ਫੌਜ ਹੈ ਉਹ ਪੁਲ ਪਾਰ ਕਰਕੇ ਜਿਹੜੀ ਹੈ ਆਪਣੇ ਘਰਾਂ ਦੇ ਵੱਲ ਜਾਂ ਆਪਣੇ ਇਲਾਕਿਆਂ ਦੇ ਵੱਲ ਨਾ ਚਲੀ ਜਾਵੇ। ਤੇਜਾ ਸਿੰਘ ਤਾਂ ਇਹੀ ਚਾਹੁੰਦਾ ਸੀ ਕਿ ਜਿਹੜੀ ਸਾਰੀ ਦੀ ਸਾਰੀ ਫੌਜ ਹੈ ਉਹ ਇੱਥੇ ਹੀ ਜੰਗ ਦੇ ਮੈਦਾਨ ਦੇ ਵਿੱਚ ਲੜ ਕੇ ਸ਼ਹੀਦ ਹੋ ਜਾਵੇ। ਸੋ ਕਹਿੰਦੇ ਇਸ ਤੇਜਾ ਸਿੰਘ ਦੀ ਇਸ ਗਦਾਰੀ ਦੇ ਕਾਰਨ ਜਿਹੜੀ ਪੂਰੀ ਦੀ ਪੂਰੀ ਸਿੱਖ ਫੌਜ ਸੀ ਉਹ ਲੜਾਈ ਦੇ ਮੈਦਾਨ ਦੇ ਵਿੱਚ ਹੀ ਜਿਹੜੀ ਸ਼ਹੀਦ ਹੈ ਉਹ ਹੋ ਜਾਂਦੀ ਹੈ। ਅਤੇ ਤੇਜਾ ਸਿੰਘ ਜਿਹੜਾ ਇਹ ਚਾਹੁੰਦਾ ਸੀ ਕਿ ਫਿਰ ਤੋਂ ਇਹ ਆਪਣੀ ਜਾਨ ਨੂੰ ਪਿਆਰੀ ਜਿਹੜੀ ਆਪਣੀ ਪਿਆਰੀ ਜਾਨ ਹੈ ਉਸਨੂੰ ਬਚਾ ਕੇ ਆਪਣੇ ਘਰਾਂ ਵੱਲ ਨਾ ਲੈ ਜਾਣ, ਇਹ ਜੰਗ ਦੇ ਮੈਦਾਨ ਦੇ ਵਿੱਚ ਹੀ ਮਰ ਕੇ ਸ਼ਹੀਦ ਹੋ ਜਾਣ। ਸੋ ਇਸ ਕਰਕੇ ਉਸਨੇ ਆਪਣੀ ਗਦਾਰੀ ਦੇ ਕਾਰਨ ਜਿਹੜਾ ਪੁਲ ਹੈ ਵੱਢ ਦਿੱਤਾ ਹੈ ਜਿਸ ਦੇ ਕਾਰਨ ਜਿਹੜੀ ਸਿੱਖ ਫੌਜ ਹੈ ਉਸਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਹੈ ਅਤੇ ਜੰਗ ਦੇ ਮੈਦਾਨ ਦੇ ਵਿੱਚ ਉਹਨਾਂ ਦੀ ਜਿਹੜੀ ਹਾਰ ਹੈ ਉਹ ਨਿਸ਼ਚਿਤ ਹੋਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਉਹ ਬਹੁਤ ਜ਼ਿਆਦਾ ਜਿਹੜੀ ਸਿੱਖ ਫੌਜ ਹੈ ਉਹ ਜੰਗ ਦੇ ਮੈਦਾਨ ਦੇ ਵਿੱਚ ਹੀ ਮਾਰੀ ਜਾਂਦੀ ਹੈ। ਸੋ ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਅਗਲੇ ਪੈਰਿਆਂ ਦੇ ਵੱਲ। ਅਗਲੇ ਪੈਰੇ 'ਚ ਕੀ ਦੱਸਦੇ ਨੇ? ਸੋ ਆਪਾਂ ਚੱਲਦੇ ਹਾਂ ਜੀ ਸਾਡੇ ਅਗਲੇ ਪੈਰੇ ਵੱਲ। ਕਹਿੰਦੇ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਸੋ ਆਹ ਜਿਹੜਾ ਪੈਰਾ ਆ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ, ਤੁਹਾਡੇ ਇਗਜ਼ਾਮ ਦੇ ਵਿੱਚ ਵੀ ਇਹ ਪੈਰਾ ਆਮ ਤੌਰ 'ਤੇ ਹੀ ਆ ਜਾਂਦਾ। ਸੋ ਥੋੜ੍ਹਾ ਜਿਹਾ ਧਿਆਨ ਨਾਲ ਇਸ ਪੈਰੇ ਨੂੰ ਮਤਲਬ ਜਿਹੜਾ ਸੁਣਿਓ ਜਾਂ ਇਹਦੇ ਬਾਰੇ ਜਾਣਕਾਰੀ ਜਿਹੜੀ ਆ ਥੋੜ੍ਹਾ ਧਿਆਨ ਨਾਲ ਰੱਖਿਓ। ਕਿਉਂ? ਕਿਉਂਕਿ ਇਹ ਜਿਹੜਾ ਇਗਜ਼ਾਮ ਦੇ ਟਾਈਮ ਤੁਹਾਡੀ ਹੈਲਪ ਕਰ ਦਿੰਦਾ। ਪਹਿਲਾਂ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਘੋੜੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਡਿੱਗਦੇ ਸਣੇ ਅੰਬਾਰੀਆਂ ਨੀ। ਸ਼ਾਹ ਮੁਹੰਮਦ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਸੋ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਹੈ ਉਹਨਾਂ ਦੇ ਨਾ ਹੋਣ ਦੇ ਕਾਰਨ, ਮਹਾਰਾਜਾ ਰਣਜੀਤ ਸਿੰਘ ਦੀ ਅਣਹੋਣ ਦੇ ਕਾਰਨ ਜਿੱਤੀ ਹੋਈ ਖਾਲਸਾ ਫੌਜ ਜਿਹੜੀ ਹੈ ਉਹ ਆਪਣੀ ਬਾਜੀ ਹਾਰ ਚੁੱਕੀ ਸੀ। ਕਿਉਂ? ਕਿਉਂਕਿ ਉਹਨਾਂ ਦੀ ਕੋਈ ਚੰਗੀ ਅਗਵਾਈ ਕਰਨ ਵਾਲਾ ਨਹੀਂ ਸੀ। ਉੱਧਰ ਤੇਜਾ ਸਿੰਘ ਜਿਹੜਾ ਹੈ ਉਸਦੀ ਗਦਾਰੀ ਕਾਰਨ, ਕਿਉਂਕਿ ਉਸਨੇ ਸਤਲੁਜ ਦਰਿਆ ਨੂੰ ਪਾਰ ਕਰਨ ਵਾਲਾ ਜਿਹੜਾ ਪੁਲ ਹੈ ਉਸਨੂੰ ਜਿਹੜਾ ਤੋੜ ਦਿੱਤਾ ਹੈ, ਵੱਢ ਦਿੱਤਾ ਹੈ। ਅਤੇ ਉੱਧਰੋਂ ਮਹਾਰਾਜਾ ਰਣਜੀਤ ਸਿੰਘ ਵਰਗੇ ਜਿਹੜੇ ਹਨ ਦਲੇਰ, ਜਿਹੜੀ ਮਹਾਰਾਜਾ ਜਾਂ ਰਾਜੇ ਦੀ ਜਿਹੜੀ ਕਿਸੇ ਦੀ ਅਗਵਾਹੀ ਜਿਹੜੀ ਹੈ ਉਹ ਨਾ ਮਿਲਣ ਦੇ ਕਾਰਨ ਜਿਹੜੀ ਸਿੱਖ ਫੌਜ ਹੈ ਜੋ ਕਿ ਬਹੁਤ ਹੀ ਬਹਾਦਰੀ ਦੇ ਨਾਲ ਇਸ ਜੰਗ ਦੇ ਮੈਦਾਨ ਦੇ ਵਿੱਚ ਲੜੀ ਸੀ ਉਹ ਹਾਰ ਚੁੱਕੀ ਸੀ। ਸੋ ਕਹਿੰਦੇ ਜਿਹੜੀ ਇਹ ਲੜਾਈ ਹੋਈ ਹੈ, ਸੋ ਕਹਿੰਦੇ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਸੋ ਜਿਹੜਾ ਮਤਲਬ ਇਹ ਜਿਹੜੀ ਹਿੰਦ ਅਤੇ ਪੰਜਾਬ ਦੀ ਜਿਹੜੀ ਜੰਗ ਸੀ, ਹਿੰਦੁਸਤਾਨ ਅਤੇ ਪੰਜਾਬ ਦੀ ਜਿਹੜੀ ਇਹਦੇ ਵਿੱਚ ਜਿਹੜੀ ਹੋ ਰਹੀ ਹੈ, ਸੋ ਜਿਸ ਦੇ ਵਿੱਚ ਇੱਕ ਪਾਸੇ ਅੰਗਰੇਜ਼ ਅਤੇ ਦੂਸਰੇ ਪਾਸੇ ਸਿੰਘ ਹਨ। ਸੋ ਸਿੰਘਾਂ ਦੇ ਨਾਲ ਜਿਹੜੀ ਸ਼ਾਹ ਮੁਹੰਮਦ ਨੇ ਸਿੰਘਾਂ ਅਤੇ ਅੰਗਰੇਜ਼ਾਂ ਦੀ ਇਸ ਲੜਾਈ ਸੰਬੰਧੀ ਆਪਣਾ ਜਿਹੜਾ ਫੈਸਲਾ ਹੈ ਉਸ ਨੂੰ ਦਿੰਦੇ ਹੋਏ ਲਿਖਦੇ ਹਨ ਕਿ ਹਿੰਦ ਅਤੇ ਪੰਜਾਬ ਦੀ ਜਿਹੜੀ ਜੰਗ ਸੀ ਉਹ ਸ਼ੁਰੂ ਹੋ ਚੁੱਕੀ ਸੀ। ਅੰਗਰੇਜ਼ੀ ਰਾਜ ਨੇ ਸਿੱਖ ਰਾਜ ਦੀਆਂ ਦੋਹਾਂ ਹੀ ਬਹਾਦਰੀ, ਅੰਗਰੇਜ਼ੀ ਰਾਜ ਅਤੇ ਸਿੱਖ ਰਾਜ ਦੀਆਂ ਜਿਹੜੀਆਂ ਫੌਜ ਦੋਹੇ ਹੀ ਫੌਜਾਂ ਸਨ, ਦੋਹੇ ਹੀ ਬਾਦਸ਼ਾਹੀਆਂ ਦੀਆਂ ਜਿਹੜੀਆਂ ਫੌਜਾਂ ਸਨ ਉਹ ਬਹੁਤ ਹੀ ਬਹਾਦਰੀ ਦੇ ਨਾਲ ਲੜੀਆਂ ਸਨ। ਦੋਨੇ ਪਾਸਿਆਂ ਦੀਆਂ ਫੌਜਾਂ ਹੀ ਬਹੁਤ ਜ਼ਿਆਦਾ ਭਾਰੀ ਸਨ ਅਤੇ ਬਹੁਤ ਜ਼ਿਆਦਾ ਬਹਾਦਰੀ ਦੇ ਨਾਲ ਦੋਹੇ ਹੀ ਲੜੀਆਂ ਸਨ। ਸੋ ਖਾਲਸਾ ਜਿਹੜੀ ਫੌਜ ਹੈ ਉਹ ਇੰਨੀ ਬਹਾਦਰੀ ਦੇ ਨਾਲ ਜਿਹੜੀ ਇਸ ਲੜਾਈ ਦੇ ਮੈਦਾਨ ਦੇ ਵਿੱਚ ਲੜੀ ਸੀ ਕਿ ਜੇਕਰ ਮਹਾਰਾਜਾ ਰਣਜੀਤ ਸਿੰਘ ਜਿਹੜਾ ਜਿਉਂਦੇ ਹੁੰਦੇ ਤਾਂ ਉਹ ਖੁਸ਼ ਹੋ ਕੇ ਇਹਨਾਂ ਸਿੰਘਾਂ ਦੀ ਜਿਹੜੀ ਬਹਾਦਰੀ ਦਾ ਜਿਹੜਾ ਬਹੁਤ ਭਾਰੀ ਇਨਾਮ ਉਹਨਾਂ ਨੂੰ ਦੇ ਸਕਦੇ ਸਨ, ਉਹ ਹੀ ਇਹਨਾਂ ਦੀ ਬਹਾਦਰੀ ਦਾ ਜਿਹੜਾ ਮੁੱਲ ਹੈ ਉਹ ਪਾ ਸਕਦੀਆਂ ਸਨ। ਹਿੰਦ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਫੌਜਾਂ ਭਾਰੀਆਂ ਨੀ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਜਿਹੜੀਆਂ
खालसा जिहड़ा है जिन्नी बहादुरी दे नाल इस लड़ाई दे विच लड़िया सी, उसने जिन्नी बहादुरी दे नाल अपनी जिहड़ी है जंगी जिहड़े मतलब अस्त्र शस्त्र चलाए सन, जिहड़ियां वा मतलब बहादुरी दियां जिहड़ियां जिहड़ियां तलवारां जिहड़ियां हन खालसे ने जिहड़ियां चलाईयां सन, उस दी बहादुरी दा मुल तां हुण महाराजा रणजीत सिंह ही पा सकदा सी। घोड़े आदमी गोलियां नाल उड़न हाथ डिगदे सने अंपारियां नी। सो जंग इन्ना भयानक सी कि इस विच आदमी ते घोड़े नाल ही गोलियां दे उड रहे सन ते हाथी अपने होदियां दे समेत ही डिग रहे सन। अंबारियां जिहड़ा हाथ उपर जिहड़ा हौज बनी हुंदी है बैठण दे लई, ठीक है, वह उस अपनियां हाथी जिहड़े सन उह अपनियां अंबारियां होदियां दे सने ही डिग रहे सन। शाह मुहम्मद एक सरकार वाजो फौजा जित के अंत नारिया नहीं। सो शाह मुहम्मद कहता है कि एक जड़ा योग अगवाई ना मिलन दे कारण सो खालसा फौज जड़ी है वह जीती हुई सी, पर केंद्र उन्हों की हार केवल इस कारण हुई क्योंकि उन्होंने कोई योग अगवाई जड़ी है वह देन वाला नहीं सी। महाराजा रणजीत सिंह वर्गा बहादुर योदा उन्हों की जी अगवाई करने वाला नहीं सी, उन्हों की जी जंग के मैदान में दिखाई हुई बहादुरी की कदर पाउण वाला जिहड़ा व्यक्ति है वह नहीं सी। सो महाराजा रणजीत सिंह वर्गे बहादुर योधे की अणहोंद के कारण ही जीती हुई खालसा फौज इस लड़ाई के विच हार चुकी सी। सो कई सूरमे मार के मोए उत्थे जिन्हां हाथ कीते तेगा नंगियां दे रहंदे घेर के विच दरियाओ डोबे सरे आर्यो ते तोपां चंगियां दे कहिंदे नौकरी कास नूं असां कीती आखे लग के साथियां संगियां दे। शाह मुहम्मद फिर ना रब लियावे इस जंग दे नाल फरंगियां दे। सो हुण जिहड़ी इह लड़ाई होई है इस दे विच जिहड़े सिंघां दा नुकसान होया है उसकी गल करदे होए दसदे हन कि सभरावां दे मैदान दे विच बहुत सारे सिंघां ने नंगियां तलवारां हाथ विच फड़ के बहुत सारे जिहड़े फरंगी हन उहनां नूं मार दित्ता सी ते उह आप वी सिंघ उसे जंग दे मैदान दे विच शहीद हो गए सन। फरंगी जिहड़ी फौज है कहिंदे उह फरंगी फौज ने बचदे सिंघ सूरमियां नूं घेर के जो सिंह कुछ लड़ाई के मैदान के बच चुके सन उन्होंने घेर के दरियाओ डुबते सतलुज दरिया डोब डुब के मार दिता सी। सो जो बहुत सारे सिंघां ने जड़े अपनियां जाना बचाने के लिए दरिया के छाला मारिया तो अंग्रेजा ने तोपा के जड़े सरे सन गोले सन वह मार मार के उन्होंने उत्थे खूब ही मार दिता सी। सो इस तरह बहुत जी भयानक दशा जी होई सी। इस दुर्दशा दे विच घिरे हुए जिहड़े सिंह सन वह आपस दे विच कह रहे सन इस तरह की भयानक लड़ाई दे विच घिरे हुए जिहड़े सिंह सन वह कह रहे सन कि वह अपने मित्रां दोस्तां दे पिछे लग के वह जिहड़ी है फौज की नौकरी उन्होंने कर लीती सी। सो जेकर उन्हां नूं पता हुंदा कि फौज की नौकरी दे विच उन्हां दी अजिही हालत होवेगी तां वह सिख फौज दे जिहड़ी नौकरी है वह कदे भी ना करदे, वह फौजी मतलब फौज दे विच कदे भर्ती ही ना हुंदे। सो वह रब अगे अरदासां कर रहे सन कि मुड़ के उन्हां नूं फरंगियां दा कदे मूँह जिहड़ा है वह ना ही वेखना पवे। वह कह रहे सन कि अगे तो कोई अजिही लड़ाई ना होवे जिस दे विच उन्हां नूं जिहड़ा फरंगियां दा मूँह देखना पवे, मतलब वह लड़ाई तो तौबा कर रहे सन। सो इस जिहड़ी लड़ाई है इसका अंतिम पैरा जो कि मैं ब्लैकबोर्ड पर नहीं लिखा मैं तुहानू जबानी ही करवा देवांगी जिस दे विच सिर्फ ते सिर्फ मतलब जिहड़े सिंह जिहड़े हन जिहड़े लड़ाई के मैदान दे विच शहीद हो चुके हन उन्हां दे परिवार की हालत का वर्णन किया गया है। सो कई मावां दे पुत मोए उत्थे सीने लगियां तेज कटारियां नी जिन्हां भैणां दे वीर ना मुड़ आए जिन्हां भैणां दे वीर ना मिले मुड़ के पईआं रोंदियां फिरन बेचारियां नी चंगे जिन्हां दे सिरां दे मोए साईं चंगे जिन्हां दे सिरां दे मोए साईं खुले वाल ते फिरन बेचारियां नी शाह मुहम्मद बहुत सरदार मारे पईआं राज दे विच खुआरियां नी। सो इस जंग दा अंतिम पैरा जिस दे विच उन्हां ने जिहड़ा है घर पंजाब दे घर घर जिहड़े हन पैण वाले कीरने ते वैणां दी गल कीती है
ਸ਼ਾਹ ਮੁਹੰਮਦ ਕਹਿੰਦੇ ਹਨ ਕਿ ਜਿਹੜੀ ਸਭਰਾਵਾਂ ਦੀ ਜਿਹੜੀ ਇਹ ਲੜਾਈ ਹੋਈ ਹੈ ਇਸ ਦੇ ਵਿੱਚ ਪੰਜਾਬੀ ਮਾਵਾਂ ਦੇ ਬਹੁਤ ਸਾਰੇ ਜਿਹੜੇ ਪੁੱਤ ਹਨ ਉਹ ਮਰ ਚੁੱਕੇ ਸਨ। ਸੋ ਜਿਨ੍ਹਾਂ ਮਾਵਾਂ ਦੇ ਪੁੱਤ ਇਸ ਲੜਾਈ ਦੇ ਵਿੱਚ ਮਰ ਗਏ ਸਨ ਉਹਨਾਂ ਕਹਿੰਦੇ ਉਹ ਇਸ ਲੜਾਈ ਕਰਕੇ ਜਿਹੜੀਆਂ ਮੌਤਾਂ ਦੇ ਕਾਰਨ ਬਹੁਤ ਸਾਰੀਆਂ ਮਾਵਾਂ ਦੇ ਸੀਨੇ ਜਿਹੜੇ ਹਨ ਉਹਨਾਂ ਦੇ ਪੁੱਤਾਂ ਦੇ ਵਿਛੋੜੇ ਦੇ ਕਾਰਨ ਤੇਜ ਕਟਾਰੀਆਂ ਜਿਹੜੀਆਂ ਸਨ ਉਹ ਚੁੱਭ ਗਈਆਂ ਸਨ ਅਤੇ ਜਾਂ ਮਤਲਬ ਬਹੁਤ ਸਾਰੀਆਂ ਮਾਵਾਂ ਦੇ ਪੁੱਤ ਜਿਹੜੇ ਹਨ ਉਹ ਇਸ ਲੜਾਈ ਦੇ ਵਿੱਚ ਮਾਰੇ ਗਏ ਸਨ। ਕਈ ਭੈਣਾਂ ਅਜਿਹੀਆਂ ਸਨ ਜਿਨ੍ਹਾਂ ਦੇ ਭਰਾ ਇਸ ਲੜਾਈ ਦੇ ਵਿੱਚੋਂ ਮੁੜ ਕੇ ਹੀ ਵਾਪਸ ਨਹੀਂ ਆਏ ਸਨ ਅਤੇ ਉਹ ਵੀ ਵਿਚਾਰੀਆਂ ਰੋਂਦੀਆਂ ਫਿਰ ਰਹੀਆਂ ਸਨ। ਕਈ ਔਰਤਾਂ ਅਜਿਹੀਆਂ ਸਨ ਜਿਨ੍ਹਾਂ ਦੇ ਪਤੀ ਜਿਹੜੇ ਹਨ ਜਿਨ੍ਹਾਂ ਦੇ ਸਿਰ ਦੇ ਸਾਈਂ ਜਿਨ੍ਹਾਂ ਦੇ ਪਤੀ ਜਿਹੜੇ ਹਨ ਮਾਲਕ ਪਤੀ ਇਸ ਲੜਾਈ ਦੇ ਵਿੱਚ ਖਤਮ ਹੋ ਚੁੱਕੇ ਸਨ ਅਤੇ ਉਹ ਵੀ ਆਪਣੇ ਵਾਲ ਖੋਲ ਖੋਲ ਕੇ ਰੋਂਦੀਆਂ ਫਿਰ ਰਹੀਆਂ ਸਨ, ਮਾਤਮ ਜਿਹੜੀਆਂ ਕਰ ਰਹੀਆਂ ਸਨ। ਸੋ ਇਸੇ ਤਰ੍ਹਾਂ ਹੀ ਕਹਿੰਦੇ ਇਸ ਜੰਗ ਦੇ ਵਿੱਚ ਬਹੁਤ ਸਾਰੇ ਸਰਦਾਰ ਮਾਰੇ ਗਏ ਸਨ ਅਤੇ ਬਹੁਤ ਸਾਰਾ ਜਿਹੜਾ ਸਿੱਖ ਰਾਜ ਹੈ ਉਸ ਦੇ ਵਿੱਚ ਖੁਆਰੀ ਜਿਹੜੀ ਹੈ ਉਹ ਫੈਲ ਚੁੱਕੀ ਸੀ, ਖੁਆਰੀ ਜਿਹੜੀ ਹੈ ਸਿੱਖ ਰਾਜ ਦੇ ਪੇਸ਼ ਆਈ ਸੀ। ਸੋ ਇਹ ਸੀਗਾ ਜੀ ਅੰਤਿਮ ਪੈਰਾ। ਅੱਜ ਜਿਹੜਾ ਹੈ ਇਸ ਦੇ ਅੰਤਿਮ ਪੈਰ ਦੇ ਨਾਲ ਨਾਲ ਹੀ ਸਾਡੀ ਜਿਹੜੀ ਹਿੰਦ ਪੰਜਾਬ ਦੀ ਜਿਹੜੀ ਜੰਗ ਹੈ ਉਹ ਖਤਮ ਹੁੰਦੀ ਹੈ, ਜਿਸਦੀ ਸ਼ੁਰੂਆਤ ਹੋਈ ਸੀ ਜੀ ਮਹਾਰਾਣੀ ਜਿੰਦ ਕੌਰ ਤੋਂ, ਜਿਸਨੇ ਆਪਣੇ ਭਰਾ ਦੀ ਜਿਹੜੀ ਹੈ ਮੌਤ ਦਾ ਜਵਾਹਰ ਸਿੰਘ ਜਿਹੜਾ ਉਹਨਾਂ ਦਾ ਭਰਾ ਸੀ ਉਸਦੀ ਮੌਤ ਦਾ ਬਦਲਾ ਲੈਣ ਦੇ ਲਈ ਅੰਗਰੇਜ਼ਾਂ ਨੂੰ ਜਿਹੜਾ ਚਿੱਠੀ ਲਿਖ ਕੇ ਪੰਜਾਬ 'ਤੇ ਹਮਲਾ ਕਰਨ ਦੇ ਲਈ ਬੁਲਾਇਆ ਸੀ। ਸੋ ਮਹਾਰਾਣੀ ਜਿੰਦਾਂ ਨੇ ਜਿਹੜਾ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਅਤੇ ਉਸ ਤੋਂ ਬਾਅਦ ਜਿਹੜੀ ਇਹ ਲੜਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ, ਜਿਸਦੇ ਵਿੱਚ ਅਸੀਂ ਦੇਖਿਆ ਕਿ ਜਗ੍ਹਾ ਜਗ੍ਹਾ ਲੁਧਿਆਣਾ, ਫਿਰੋਜ਼ਪੁਰ, ਬਦਵਾਲ, ਛਾਉਣੀ, ਸਭਰਾਵਾਂ, ਆਲੀਵਾਲ ਅਜਿਹੀਆਂ ਜਗ੍ਹਾ 'ਤੇ ਇਹ ਜਿਹੜੀਆਂ ਲੜਾਈਆਂ ਹੋਈਆਂ ਹਨ ਅਤੇ ਬਹੁਤ ਸਾਰੇ ਸਿੰਘ ਇਸ ਲੜਾਈ ਦੇ ਵਿੱਚ ਮਾਰੇ ਵੀ ਜਾ ਚੁੱਕੇ ਹਨ। ਅੰਤਿਮ ਜਿਹੜੀ ਲੜਾਈ ਹੋਈ ਹੈ ਸਭਰਾਵਾਂ ਦੀ, ਜਿਸ ਜਿਹੜੀ ਕਿ ਸਤਲੁਜ ਦਰਿਆ ਦੇ ਕੋਲੇ ਹੋਈ ਹੈ। ਸੋ ਇਸ ਲੜਾਈ ਦੇ ਵਿੱਚ ਤੇਜਾ ਸਿੰਘ ਜਿਹੜਾ ਹੈ ਜਿਸ ਦੀ ਗਦਾਰੀ ਦੇ ਕਾਰਨ ਜਿਹੜੀ ਸਿੱਖ ਫੌਜ ਹੈ ਉਹ ਜਿੱਤਦੀ ਹਾਰ ਚੁੱਕੀ ਸੀ ਅਤੇ ਅੰਤਿਮ ਪਹਿਰਾ ਜਿਹੜਾ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਅਤੇ ਇਹ ਜਿਹੜਾ ਪਹਿਰਾ ਤੁਸੀਂ ਧਿਆਨ ਨਾਲ ਜ਼ਰੂਰ ਕਰਿਓ ਕਿਉਂਕਿ ਇਸ ਦੇ ਵਿੱਚ ਉਹਨਾਂ ਨੇ ਜਿਹੜਾ ਲਾਸਟ ਵਿੱਚ ਦੱਸਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਅਣਹੋਂਦ ਦੇ ਕਾਰਨ ਸਿੱਖ ਫੌਜ ਜਿਹੜੀ ਹੈ ਉਹ ਇਸ ਲੜਾਈ ਦੇ ਵਿੱਚ ਹਾਰ ਚੁੱਕੀ ਹੈ। ਸੋ ਇਹ ਜਿਹੜੀ ਅੱਜ ਦੀ ਜਿਹੜੀ ਮਤਲਬ ਕਲਾਸ ਹੈ ਉਸਦੇ ਵਿੱਚ ਇਹ ਲੜਾਈ ਜਿਹੜੀ ਹੈ ਖਤਮ ਹੁੰਦੀ ਹੈ। ਸੋ ਹੁਣ ਅਸੀਂ ਅਗਲਾ ਕਵੀ ਲੈ ਕੇ ਤੁਹਾਡੀ ਅਗਲੀ ਕਲਾਸ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਇਸ ਦਾ ਹਰ ਇੱਕ ਪੈਰਾ ਉਹਦਾ ਸਾਰ ਕੇਂਦਰੀ ਭਾਵ ਪੂਰੀ ਦੀ ਪੂਰੀ ਜੰਗ ਦਾ ਜਿਹੜਾ ਤੁਸੀਂ ਆਪਣੇ ਕਾਪੀਆਂ ਦੇ ਵਿੱਚ ਨੋਟ ਜ਼ਰੂਰ ਕਰਕੇ ਰੱਖਿਓ, ਨੋਟਸ ਬਣਾਉਂਦੇ ਰਹੋ ਤਾਂ ਜੋ ਤੁਹਾਡੀ ਜਿਹੜੀ ਇਗਜ਼ਾਮ ਸਮੇਂ ਮਦਦ ਹੋ ਸਕੇ। ਸੋ ਅੱਜ ਦੀ ਜਿਹੜੀ ਕਲਾਸ ਆ ਉਹ ਇੱਥੇ ਹੀ ਸਮਾਪਤ ਹੁੰਦੀ ਹੈ। ਹੁਣ ਅਸੀਂ ਮਿਲਾਂਗੇ ਜੀ ਸਾਡੇ ਨਵੇਂ ਕਵੀ ਦੇ ਨਾਲ ਅਗਲੀ ਕਲਾਸ ਦੇ ਵਿੱਚ। ਧੰਨਵਾਦ ਜੀ।